ਹੈਲੋ ਗਾਇਜ਼, ਵੈਲਕਮ ਬੈਕ ਟੂ ਮਾਈ YouTube ਚੈਨਲ। ਅੱਜ ਅਸੀਂ ਗੱਲ ਕਰਾਂਗੇ PR ਪੈਕੇजेस ਦੀ। ਇਹ ਮੇਰਾ ਫਸਟ ਮੰਥ ਸੀ ਕੰਟੈਂਟ ਕ੍ਰੀਏਸ਼ਨ ਦਾ ਤੇ ਮੈਨੂੰ ਕਾਫੀ ਸਾਰੇ PR ਪੈਕੇजेस ਰਿਸੀਵ ਹੋਏ ਤੇ ਅਸੀਂ ਗੱਲ ਕਰਦੇ ਹਾਂ ਅੱਜ ਸਾਰੇ ਬ੍ਰਾਂਡਸ ਕਿਹਨਾਂ ਬ੍ਰਾਂਡਸ ਨੇ ਮੈਨੂੰ PR ਪੈਕੇजेस ਭੇਜੇ ਮੇਰੇ ਫਸਟ ਮੰਥ ਆਫ ਕੰਟੈਂਟ ਕ੍ਰੀਏਸ਼ਨ ਦੇ ਵਿੱਚ ਤੇ ਕੀ ਰਿਕੁਆਇਰਮੈਂਟ ਸੀ, ਕਿਵੇਂ ਆਪਾਂ ਉਹਨਾਂ ਸਾਰਿਆਂ ਵਾਸਤੇ ਕੰਟੈਂਟ ਬਣਾਇਆ। ਆਪਾਂ ਸਾਰੀਆਂ ਗੱਲਾਂ ਅੱਜ ਇਸ ਵੀਡੀਓ ਦੇ ਵਿੱਚ ਕਰਾਂਗੇ। ਤੇ ਫਸਟ ਆਫ ਆਲ ਇਹ ਮੇਰਾ ਫਸਟ ਮੰਥ ਸੀ ਕੰਟੈਂਟ ਕ੍ਰੀਏਸ਼ਨ ਦਾ। ਮੈਨੂੰ ਬਿਲਕੁਲ ਵੀ ਐਕਸਪੈਕਟਡ ਨਹੀਂ ਸੀ ਕਿ ਕੋਈ ਵੀ ਬ੍ਰਾਂਡ ਮੈਨੂੰ ਕਿਉਂ ਕੋਈ ਪੈਕੇਜ ਭੇਜੂਗਾ, ਮੈਨੂੰ ਕਿਉਂ ਕੋਈ ਕੰਟੈਂਟ ਕ੍ਰੀਏਸ਼ਨ ਵਾਸਤੇ ਅਪਰੋਚ ਕਰੂਗਾ, ਕਿਉਂਕਿ ਮੈਂ ਬਹੁਤ ਹੀ ਸਮਾਲ ਕੰਟੈਂਟ ਕ੍ਰੀਏਟਰ ਹਾਂ। ਮੇਰੇ ਇੰਸਟਾਗ੍ਰਾਮ ਤੇ ਵੀ ਬਹੁਤ ਥੋੜੇ ਜਿਹੇ ਫਾਲੋਵਰ ਹੀ ਹੈਗੇ ਆ ਤੇ ਇਸ ਲਈ ਆਪਣੇ ਆਪ ਤੇ ਕਾਫੀ ਡਾਊਟਸ ਵੀ ਸੀਗੇ, ਬਟ ਫਾਈਨਲੀ ਆਈ ਹੈਵ ਮੇਡ ਇਟ। ਅਗਰ ਤੁਸੀਂ ਵੀ US ਕੈਨੇਡਾ ਦੇ ਵਿੱਚ ਕੰਟੈਂਟ ਕ੍ਰੀਏਟਰ ਹੋ, ਕਿਸੇ ਵੀ ਕੰਟਰੀ ਦੇ ਵਿੱਚੋਂ ਸਮਾਲ ਕੰਟੈਂਟ ਕ੍ਰੀਏਟਰ ਹੋ, we can contact together and support each other in this journey. So let's together talk about all the brands who have reached me. ਕਾਫੀ ਸਾਰੇ ਬ੍ਰਾਂਡਸ ਨੇ ਮੈਨੂੰ ਥਰੂ ਇੰਸਟਾਗ੍ਰਾਮ ਰੀਚ ਕੀਤਾ, ਕਾਫੀ ਸਾਰਿਆਂ ਨੇ ਈਮੇਲਸ ਕੀਤੀ ਤੇ ਕੁਝ ਬ੍ਰਾਂਡਸ ਨੂੰ ਮੈਂ ਖੁਦ ਵੀ ਕੰਟੈਕਟ ਕੀਤਾ ਸੀ ਥਰੂ ਈਮੇਲਸ ਐਂਡ ਔਨ ਇੰਸਟਾਗ੍ਰਾਮ। ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਬ੍ਰਾਂਡ ਸੀ ਜਿਨ੍ਹਾਂ ਨੇ ਮੈਨੂੰ ਚਾਂਸ ਦਿੱਤਾ ਉਹ ਸੀਗਾ US ਦਾ ਬ੍ਰਾਂਡ ਜੋਲੀ ਫਿਲਟਰਡ ਸ਼ਾਵਰ ਹੈਡ। ਤੇ ਇਹ ਬ੍ਰਾਂਡ ਫਿਲਟਰਡ ਸ਼ਾਵਰ ਹੈਡ ਬਣਾਉਂਦਾ ਆ ਤੇ ਇਹਨਾਂ ਨੇ ਮੈਨੂੰ ਅਪਰੋਚ ਕੀਤਾ ਸੀਗਾ ਸ਼ਾਵਰ ਹੈਡ ਦੀ ਪ੍ਰਮੋਸ਼ਨ ਵਾਸਤੇ ਤੇ ਮੈਂ ਇਹਨਾਂ ਦੇ ਵਾਸਤੇ 2 ਵੀਡੀਓਜ਼ ਬਣਾਈਆਂ ਸੀ, ਜਿਨ੍ਹਾਂ ਦੇ ਵਿੱਚ ਇੱਕ ਵੀਡੀਓ ਦੇ ਵਿੱਚ ਮੈਂ ਪ੍ਰੋਡਕਟ ਇੰਟਰੋਡਿਊਸ ਕੀਤਾ ਸੀਗਾ ਤੇ ਸੈਕੰਡ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੇ ਪ੍ਰੋਡਕਟ ਦੀ ਅਨਬਾਕਸਿੰਗ ਕਰਕੇ ਵੀ ਆਪਣੀ ਆਡੀਅנס ਨੂੰ ਦਿਖਾਇਆ ਸੀ। ਤੇ ਇਹਨਾਂ ਦਾ ਪ੍ਰੋਡਕਟ ਬੇਸਿਕਲੀ ਸੀਗਾ ਫਿਲਟਰਡ ਸ਼ਾਵਰ ਹੈਡ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਕਈ ਵਾਰ ਸਾਡੇ ਸ਼ਾਵਰ ਦਾ ਜਿਹੜਾ ਵਾਟਰ ਹੁੰਦਾ ਆ ਪਿਓਰ ਨਹੀਂ ਹੁੰਦਾ, ਤੇ ਇਹ ਜਿਹੜਾ ਜੋਲੀ ਫਿਲਟਰਡ ਸ਼ਾਵਰ ਹੈਡ ਆ ਇਹਨਾਂ ਦੀ ਬੇਸਿਕਲੀ ਕਲੇਮਸ ਆ ਕਿ ਜਿਹੜਾ ਇਹਨਾਂ ਦਾ ਸ਼ਾਵਰ ਹੈਡ ਆ ਉਹ ਤੁਹਾਡੇ ਵਾਟਰ ਨੂੰ ਫਿਲਟਰ ਕਰ ਦਿੰਦਾ ਆ। ਹੈਵੀ ਮੈਟਲਸ, ਕਲੋਰੀਨ, ਬੈਕਟੀਰੀਆ ਕੋਈ ਵੀ ਤੁਹਾਡੇ ਸ਼ਾਵਰ ਵਾਟਰ ਦੇ ਵਿੱਚ ਆ ਤਾਂ ਇਹ ਚੀਜ਼ਾਂ ਨੂੰ ਫਿਲਟਰ ਕਰ ਦਿੰਦਾ ਆ। ਤੇ ਇਹਨਾਂ ਨੇ ਮੈਨੂੰ ਸ਼ਾਵਰ ਹੈਡ ਭੇਜਿਆ ਸੀ, ਮੈਂ ਇਹਨਾਂ ਦਾ ਪ੍ਰੋਡਕਟ ਯੂਜ਼ ਵੀ ਕਰ ਰਹੀ ਹਾਂ। ਤੇ ਹੁਣ ਆਪਾਂ ਦੇਖ ਲੈਂਦੇ ਹਾਂ ਮੈਂ ਇਹਨਾਂ ਵਾਸਤੇ ਜਿਹੜਾ ਕੰਟੈਂਟ ਬਣਾਇਆ ਸੀ ਉਹ। ਐਂਡ ਨੈਕਸਟ ਜਿਹੜੇ ਬ੍ਰਾਂਡ ਨੇ ਮੈਨੂੰ ਅਪਰੋਚ ਕੀਤਾ ਸੀ ਉਹ ਹੈਗਾ ਵੀ US ਬ੍ਰਾਂਡ ਪ੍ਰਮੀਲਾ ਕੁਵੀਨ ਵੂਮਨ ਹੈਲਥ ਸਪਲੀਮੈਂਟ ਬ੍ਰਾਂਡ। ਤੇ ਇਹ ਬੀਫ ਆਰਗਨ ਸਪਲੀਮੈਂਟਸ ਬਣਾਉਂਦੇ ਆ। ਇਹਨਾਂ ਨੇ ਮੈਨੂੰ ਸਪਲੀਮੈਂਟਸ ਭੇਜੇ ਸੀ ਤੇ ਇਹਨਾਂ ਦੀ ਕਲੇਮ ਆ ਜਿਹੜੇ ਇਹਨਾਂ ਦੇ ਸਪਲੀਮੈਂਟ ਆ ਉਹ ਵੂਮੈਨਸ ਨੂੰ ਹਾਰਮੋਨਲ ਇੰਬੈਲੈਂਸ, ਓਵਰਆਲ ਵੈਲਨੈਸ, ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਹੈਲਪ ਕਰਦੇ ਆ। ਹੁਣ ਆਪਾਂ ਦੇਖ ਲੈਂਦੇ ਹਾਂ ਇਹਨਾਂ ਵਾਸਤੇ ਜਿਹੜਾ ਮੈਂ ਕੰਟੈਂਟ ਬਣਾਇਆ ਸੀ। ਕੈਨੇਡਾ ਤੋਂ ਹੀ ਆਇਆ ਸੀ PR ਪੈਕੇਜ ਤੇ ਇਹ ਮੈਨੂੰ ਅਪਰੋਚ ਕੀਤਾ ਸੀ ਕੈਨੇਡਾ ਦੇ ਇੱਕ ਸਕਿਨ ਕੇਅਰ ਬ੍ਰਾਂਡ ਨੇ BA ਓਲੀਵਰ ਫ੍ਰੀ। ਇਹਨਾਂ ਨੇ ਮੈਨੂੰ ਸੀਰਮ, ਕਲੈਂਸਰ ਐਂਡ ਫੇਸ਼ੀਅਲ ਆਇਲ ਭੇਜੇ ਸੀ ਤੇ ਆਪਾਂ ਹੁਣ ਰਿਵਿਊ ਕਰ ਲੈਂਦੇ ਹਾਂ ਇਹਨਾਂ ਵਾਸਤੇ ਜਿਹੜਾ ਮੈਂ ਕੰਟੈਂਟ ਬਣਾਇਆ ਹੋਇਆ ਹੈ। Hello everyone, I got this package today from a Canadian brand which is BA Olive Tree. It's a skincare brand which is vegan, cruelty free, and they have sent me a couple of products from their lineup. Let's check them out. So first they have sent me this. This is Elias Ginseng Format Essence. So this is really helpful with reducing dryness, uneven texture, redness. So next they have sent me this Lotus Sequence Healing Facial Oil. This oil is really helpful for heal, soothe, regenerate and repair our skin. It also targets dryness, pores, redness. And they have also sent me this hyperhidrotic acid serum. And this is also really helpful for brightening your skin, helping with acne, dark spots. And it's also really helpful with the dryness. I'm sharing the website over my screen and in my caption. You can check the all products over their website. You can also do the skincare analysis over their website, which is really helpful to find the right products as per your skin concerns, skin type. Give the shout outs to BA Olive Tree. This is a local Canadian brand, cruelty free, natural, and
ਥੈਂਕ ਯੂ। ਨੈਕਸਟ ਜਿਹੜਾ ਮੈਨੂੰ ਪੀਆਰ ਪੈਕੇਜ ਆਇਆ ਸੀ ਉਹ ਵੀ ਯੂਐਸ ਤੋਂ ਆਇਆ ਸੀ, ਤੇ ਉਹ ਇੱਕ ਕੰਪਨੀ ਆ IM8 ਹੈਲਥ, ਉਹਨਾਂ ਨੇ ਮੈਨੂੰ ਪੀਆਰ ਪੈਕੇਜ ਭੇਜਿਆ ਸੀ। ਤੇ ਇਹ ਕੰਪਨੀ ਬਣਾਉਂਦੀ ਆ એનર્ਜੀ ਡਰਿੰਕਸ ਤੇ ਡੇਲੀ ਐਸੈਂਸ਼ੀਅਲ ਡਰਿੰਕਸ ਆ। ਤੇ ਇਹਨਾਂ ਦਾ ਕਲੇਮ ਆ ਜਿਹੜੀ ਇਹਨਾਂ ਦੀ ਡਰਿੰਕਸ ਆ ਉਹਨਾਂ ਦੇ ਵਿੱਚ 90 ਇੰਗਰੀਡੀਐਂਟਸ ਹੁੰਦੇ ਆ, 90 ਐਸੈਂਸ਼ੀਅਲ ਇੰਗਰੀਡੀਐਂਟਸ ਹੁੰਦੇ ਆ ਜਿਹੜੇ ਸਾਡੀ ਬੋਡੀ ਨੂੰ ਚਾਹੀਦੇ ਹੁੰਦੇ ਆ। ਤੇ ਇਹ ਇਹਨਾਂ ਨੇ ਮੈਨੂੰ ਪੀਆਰ ਪੈਕੇਜ ਭੇਜਿਆ ਸੀ, ਉਹਦੇ ਵਿੱਚ ਇੱਕ ਬਹੁਤ ਹੀ ਸੋਹਣੀ ਬਾਟਲ ਵੀ ਭੇਜੀ ਸੀਗੀ। ਤੇ ਇਹਨਾਂ ਦਾ ਕੰਟੈਂਟ ਵੀ ਆਪਾਂ ਦੇਖ ਲੈਂਦੇ ਆ ਇਹਨਾਂ ਵਾਸਤੇ ਜਿਹੜਾ ਮੈਂ ਕੰਟੈਂਟ ਬਣਾਇਆ ਸੀ। ਨੈਕਸਟ ਜਿਹੜਾ ਮੈਨੂੰ ਪੀਆਰ ਪੈਕੇਜ ਆਇਆ ਸੀਗਾ ਉਹ ਆਇਆ ਸੀਗਾ ਟੈਮੂ ਤੋਂ। ਸੋ ਟੈਮੂ ਨੇ ਮੈਨੂੰ ਈਮੇਲ ਤੇ ਅਪਰੋਚ ਕੀਤਾ ਸੀ ਟੈਮੂ ਇਨਫਲੂਐਂਸਰ ਪ੍ਰੋਗਰਾਮ ਦੇ ਵਾਸਤੇ। ਤੇ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਕੋਈ ਵੀ 3 ਸੈਂਪਲਸ ਪਿਕ ਕਰ ਸਕਦੇ ਹੋ। ਤੇ ਇਹਨਾਂ ਨੇ ਮੈਨੂੰ ਸੈਂਪਲਸ ਭੇਜੇ ਵੀ ਸੀ, ਬਟ ਉਸ ਤੋਂ ਬਾਅਦ ਜੋ ਵੀ ਮੇਰੀ ਵੀਡੀਓ ਤੋਂ ਬਾਅਦ ਮੈਨੂੰ ਇਨੀਸ਼ੀਏਟਿਵ ਮਿਲਣਾ ਸੀਗਾ, ਬੈਨੀਫਿਟਸ ਮਿਲਣੇ ਸੀ, ਇਹਨਾਂ ਨੇ ਮੈਨੂੰ ਕੋਈ ਵੀ ਬੈਨੀਫਿਟ ਨਹੀਂ ਦਿੱਤਾ, ਕੁਝ ਵੀ ਪੇ ਨਹੀਂ ਕੀਤਾ ਉਸ ਵੀਡੀਓ ਦੇ ਵਾਸਤੇ। ਇਹਨਾਂ ਨੇ ਮੈਨੂੰ ਇਨਫਲੂਐਂਸਰ ਪ੍ਰੋਗਰਾਮ ਵਾਸਤੇ ਹੀ ਵੀਡੀਓ ਬਣਾਈ ਸੀ ਹਾਲੇ ਤੱਕ। ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਅਪਰੋਚ ਕੀਤਾ ਕਿ ਸਾਡੇ ਸੈਂਪਲਸ ਦੇ ਵਾਸਤੇ ਵੀਡੀਓ ਬਣਾਓ, ਬਟ ਮੈਂ ਇਹਨਾਂ ਨੂੰ ਕਿਹਾ ਕਿ ਪਹਿਲੀ ਵੀਡੀਓ ਦਾ ਦੱਸੋ ਕੀ ਕਰਨਾ ਹੈ, ਕਿਉਂਕਿ ਮੈਂ ਆਲਰੇਡੀ ਉਹ ਆਪਣੇ ਇੰਸਟਾਗ੍ਰਾਮ ਸਾਰੇ ਹੈਂਡਲਸ ਤੇ ਪੋਸਟ ਕਰ ਦਿੱਤੀ ਸੀ, ਬਟ ਇਹਨਾਂ ਨੇ ਉਸ ਵੀਡੀਓ ਦਾ ਕੋਈ ਵੀ ਹਾਲੇ ਤੱਕ ਵੀ ਅਪਰੂਵ ਨਹੀਂ ਕੀਤੀ। ਤੇ ਇਹਨਾਂ ਦੀ ਜਿਹੜਾ ਕੰਟੈਂਟ ਆ ਉਹ ਹਾਲੇ ਮੈਂ ਨਹੀਂ ਬਣਾਇਆ, ਸੋ ਇਹਨਾਂ ਦਾ ਕੰਟੈਂਟ ਹਾਲੇ ਤੱਕ ਮੈਂ ਹੋਲਡ ਤੇ ਲਾਇਆ ਹੋਇਆ ਹੈ। ਜਿਹੜਾ ਮੈਨੂੰ ਨੈਕਸਟ ਪੀਆਰ ਪੈਕੇਜ ਆਇਆ ਸੀ ਉਹ ਆਇਆ ਸੀ ਮੈਨੂੰ ਇੱਕ ਕੈਨੇਡਾ ਦੀ ਸਕਿਨ ਕੇਅਰ ਬ੍ਰਾਂਡ ਤੋਂ, ਕੋਇਲ ਬਿਊਟੀ ਕੈਨੇਡਾ। ਇਹਨਾਂ ਨੇ ਮੈਨੂੰ ਭੇਜਿਆ ਸੀ ਇੱਕ ਕਲੈਂਜ਼ਰ ਤੇ ਇੱਕ ਫੇਸ਼ੀਅਲ ਕਰੀਮ ਆ। ਤੇ ਇਹਨਾਂ ਨੇ ਮੈਨੂੰ 2 ਚੀਜ਼ਾਂ ਭੇਜੀਆਂ ਸੀਗੀਆਂ, ਤੇ ਇਹਨਾਂ ਵਾਸਤੇ ਜਿਹੜਾ ਆਪਾਂ ਕੰਟੈਂਟ ਬਣਾਇਆ ਸੀ ਮੈਂ, ਤੇ ਉਹ ਰਿਵਿਊ ਕਰ ਲੈਂਦੇ ਆ। Hello everyone, today I got a package from this skincare brand Coil Beauty. This is a Canadian brand, let's check it out. So they have sent me Gentle Gel face wash. I was searching for this cleanser from a couple of weeks. I think this one worked for me. I will try it soon. Next they have sent me their Soak Glow face cream. This will nourish, hydrate and glow your skin. Here is it. So they have sent me these 2 products from their lineup. You can check their website. This is a local Canadian brand and the products are good. ਨੈਕਸਟ ਜਿਹੜਾ ਮੈਨੂੰ ਪੀਆਰ ਪੈਕੇਜ ਰਿਸੀਵ ਹੋਇਆ ਸੀ ਉਹ ਹੋਇਆ ਸੀ ਐਫਰਵੀਆ ਕੈਨੇਡਾ ਤੋਂ। ਇਹ ਵਨ ਆਫ ਦਾ ਬੈਸਟ ਪੀਆਰ ਪੈਕੇਜ ਸੀ ਲਾਸਟ ਮੰਥ ਦਾ। ਤੇ ਇਹ ਬ੍ਰਾਂਡ ਕੈਨੇਡਾ ਦਾ ਟੋਰਾਂਟੋ ਦਾ ਬ੍ਰਾਂਡ ਆ। ਤੇ ਇਹ ਬਣਾਉਂਦੀ ਆ ਪ੍ਰੀਮੀਅਮ ਸੈਫਰਨ, ਗ੍ਰੀਨ ਟੀ, ਬਲੈਕ ਟੀ ਐਂਡ ਬਲੂ ਸਾਲਟ ਬਲੂ ਸਾਲਟ। ਤੇ ਇਹ ਬ੍ਰਾਂਡ ਨੇ ਮੈਨੂੰ ਪੀਆਰ ਪੈਕੇਜ ਭੇਜਿਆ ਸੀ। ਇਹਨਾਂ ਦਾ ਪੀਆਰ ਪੈਕੇਜ ਬਿਊਟੀਫੁਲੀ ਡੈਕੋਰੇਟਡ ਸੀ ਤੇ ਬਹੁਤ ਸਾਰੇ ਪ੍ਰੋਡਕਟ ਸੀ, ਐਂਡ ਇਟਸ ਦਾ ਵਨ ਆਫ ਦਾ ਬੈਸਟ ਪੀਆਰ ਪੈਕੇਜ ਆਈ ਗਾਟ ਲਾਸਟ ਮੰਥ। ਇਹਨਾਂ ਨੇ ਮੈਨੂੰ ਭੇਜਿਆ ਸੀ ਗ੍ਰੀਨ ਟੀ, ਬਲੈਕ ਟੀ ਇਨਫਿਊਜ਼ਰ, ਰੌਕ ਕੈਂਡੀ ਐਂਡ ਬਲੂ ਸਾਲਟ ਐਂਡ ਕਾਫੀ ਹੋਰ ਪ੍ਰੋਡਕਟਸ। ਚਲੋ ਰਿਵਿਊ ਕਰ ਲੈਂਦੇ ਆ ਇਹਨਾਂ ਦੇ ਲਈ ਅਸੀਂ ਜਿਹੜਾ ਕੰਟੈਂਟ ਬਣਾਇਆ ਹੋਇਆ ਆ। Hello everyone, today I got a package from Euphoria Canada. Let's check it out. They have sent me this big box which I already opened. Let's check what's inside. So inside this is a beautiful box and we can check what's inside it. Let's open the box. Oh my god, look how beautiful it is. This is all products I have received. Oh my god, we can check all the products one by one. They have sent a lot of goodies. Let's check it out one by one. First they have sent this blue salt and saffron black tea, these 2 pouches. And next is this saffron rock candy with stick, saffron rock candy. And it also includes this cute thing. Let's check it out. Oh my god. Next is this very cute. Oh my god, this is very cute. And they also sent this tea infuser. Let's check it out. They have also sent saffron, even though I never tried it, but I'm excited to try. Here is it. And then last one is saffron green tea. This is hand-picked whole leaf. I can't wait to try the green tea. Thank you so much. ਲਾਸਟ ਮੰਥ ਜਿਹੜਾ ਮੈਨੂੰ ਲਾਸਟ ਪੀਆਰ ਪੈਕੇਜ ਆਇਆ ਸੀ ਉਹ ਆਇਆ ਸੀ ਯੂਕੇ ਤੋਂ। ਤੇ ਇਹ ਯੂਕੇ ਬੇਸਡ ਬ੍ਰਾਂਡ ਫਜ਼ੀ, ਇਹਨਾਂ ਨੇ ਮੈਨੂੰ ਡਿਓਡਰੈਂਟ ਭੇਜਿਆ ਸੀ ਇਹਨਾਂ ਦੇ ਲਾਈਨਅਪ ਦੇ ਵਿੱਚੋਂ। ਤੇ ਇਹ ਬਣਾਉਂਦੇ ਆ ਨੈਚੁਰਲ ਡਿਓਡਰੈਂਟ। ਇਹਨਾਂ ਕੋਲ ਕਾਫੀ ਸਾਰੀਆਂ ਆਪਸ਼ਨਸ ਆ ਫ੍ਰੈਗਨੈਂਸ ਦੀਆਂ ਚੂਜ਼ ਕਰਨ ਨੂੰ। ਤੇ
ਮੋਸਟ ਇੰਪੋਰਟੈਂਟ ਮੈਨੂੰ ਇਹਨਾਂ ਦੀ ਸਭ ਤੋਂ ਵਧੀਆ ਗੱਲ ਲੱਗੀ ਸੀ, ਜਿਹੜਾ ਇਹ ਡਿਓਡਰੈਂਟ ਬਣਾਉਂਦੇ ਆ ਉਹਦਾ ਤੁਸੀਂ ਕੇਸ ਪਰਚੇਸ ਕਰ ਸਕਦੇ ਆ ਤੇ ਉਹਨੂੰ ਰੀਫਿਲ ਕਰ ਸਕਦੇ ਆ ਕੇਸ ਨੂੰ ਐਵਰੀ ਟਾਈਮ ਯੂ ਨੀਡ ਨਿਊ ਫ੍ਰੈਗਨੈਂਸ, ਯੂ ਵਾਂਟ ਟੂ ਅਪਗ੍ਰੇਡ ਦਾ ਫ੍ਰੈਗਨੈਂਸ। ਤੇ ਹੁਣ ਦੇਖ ਲੈਂਦੇ ਆ ਇਹਨਾਂ ਵਾਸਤੇ ਜਿਹੜਾ ਮੈंने ਕੰਟੈਂਟ ਬਣਾਇਆ ਸੀ। Hello everyone, today I got a package from this UK based brand which is Fuzzy, and I have already opened the package. Let's check it out. So they have sent me a deodorant from their lineup. So this is the case of the deodorant and this is the refill they have sent me. The best thing about this brand I have liked is you have to buy the case only one time. They have couple of colors available in the case. You can get the color of your choice, and next time you only have to get the refill. In the refill they have couple of options available. You can get the fragrance you like. I filled my refill in the case and this is ready to use, and the fragrance is attractive, long lasting and top notch. I got this fragrance second time and this is the best fragrance I liked, and this is lavender. Well, you can check their website. I'm sharing it over my screen and in my caption. You can try their deodorant and it's best. ਸੋ ਗਾਇਜ਼ ਲਾਸਟ ਮੰਥ ਮੇਰਾ ਕੰਟੈਂਟ ਕ੍ਰੀਏਸ਼ਨ ਦਾ ਫਸਟ ਮੰਥ ਸੀਗਾ ਤੇ ਮੈਨੂੰ 8 PR ਪੈਕੇਜ ਰਿਸੀਵ ਹੋਏ, 8 PR ਪੈਕੇजेस। ਆਈ ਸਟਿਲ ਡੋਂਟ ਬਲੀਵ। ਤੇ ਆਈ ਐਮ ਗ੍ਰੇਟਫੁਲ ਫॉर ਈਚ ਐਂਡ ਐਵਰੀ ਬ੍ਰਾਂਡ ਹੂ ਹੈਵ ਟਰਸਟਡ ਮੀ। ਅਗਰ ਤੁਸੀਂ ਵੀ ਮੇਰੇ ਵਾਂਗੂ ਸਮਾਲ ਕੰਟੈਂਟ ਕ੍ਰੀਏਟਰ ਆ, ਪਲੀਜ਼ ਕੰਟੈਕਟ ਮੀ। ਆਪਾਂ ਇੱਕ ਦੂਸਰੇ ਦੀ ਸਪੋਰਟ ਕਰਾਂਗੇ ਇਸ ਜਰਨੀ ਦੇ ਵਿੱਚ। ਸੋ ਥੈਂਕ ਯੂ ਸੋ ਮਚ ਫॉर ਵਾਚਿੰਗ ਮਾਈ ਬਲੌਗ। ਇਹ ਸੀ ਮੇਰਾ PR ਪੈਕੇजेस ਦਾ ਬਲੌਗ, ਫਸਟ ਮੰਥ PR ਪੈਕੇजेस ਦਾ। Bye guys.